बसंत कुमार भोला जिन्हों की लड़की का विआह से उन्होंने रिपोर्ट किया कि 70,000 रुपये एक बैग के समेत 15 तोले उन्होंने गहने एक बहुत ही 10-12 साल की लड़की जी है वह चोरी करके लै गई है बड़ी घट उम्र की करीब करीब 4.5 लाख के गहने जेवरात वगैरह इन वालों और कैश जोड़ा है चोरी किया गया। ये जो कड़िया बिरादरी के जी बच्चे ये पता चलिया है कि इन्हों ट्रेन किया जाता है स्पैशली विआह के समागम के जा करके जदों मौका मिलता है इन वालों वो वैल्यूएबल जोड़ा है वो हाथ साफ कर लिया जाता और इन्हों का पक्का रेट हों जो ये कोई सक्सैसफुली काम कर देंगे तो इन्हों 1 लाख रुपये जोड़ा है सीधे इन्हों पेरेंट्स में मिलते हैं बाकी जोड़े पैसे बाकी गैंग मैंबरस जोड़े बनते हैं जी है पुलिस को कामयाबी मिली है जदों की वो बच्ची ते स्पॉट हुई और उसकी स्पेसिफिक इतला दे विच उन्हों अरेस्ट किया तो बाद दे विच उदी बुआ एक गोमती करके ये दोनों बंदे जड़े राजगढ़ जिले मध्य प्रदेश के रहने वाले सी बच्ची सी इस वालों पिछले साल नवांशहर दे विच 11/11/21 नूं भी एक उत्थे वारदात की गई सी जी मल्ली पैलेस विच की गई नवांशहर शहर विच एक रेस्टोरेंट है आरती चौक के नेड़े लुधियाने विच उत्थे एक चोरी रिपोर्ट हुई सी जिहड़ी कि बसंत कुमार भोला जिन्हां दी लड़की का विआह सी उन्होंने रिपोर्ट किया कि 70,000 रुपये एक बैग दे विच सी ते समेत 15 तोले उन्होंने गहने एक बहुत ही 10-12 साल की लड़की जिहड़ी है वह चोरी करके लै गई है बड़ी घट उम्र की और उस कड़ी दे विच पुलिस वालों केस दर्ज करके और इन्हां दी बहाल शुरू की गई इहदे विच कल जिहड़ी है पुलिस नूं कामयाबी मिली है जदों कि वह बच्ची ते स्पॉट हुई और उसकी स्पेसिफिक इतला दे विच उन्हों अरेस्ट किया तो बाद दे विच उदी बुआ एक गोमती करके ये दोनों बंदे जड़े राजगढ़ जिले मध्य प्रदेश के रहने वाले सी उन्हां नूं अरेस्ट कर लिया गया। ये डिवीजन नंबर 5 की पुलिस जी है उन्होंने SHO जसवीर सिंह ते इन्हां दे नाल ही जड़े ने होर इन्हां दी टीम वालों ये कार्रवाई की गई सी। ये जो कड़िया बिरादरी के जी बच्चे ये पता चलिया है कि इन्हां नूं ट्रेन किया जाता है स्पैशली विआह के समागम के जा करके उत्थे घुल मिल जाते हैं और बिल्कुल इस तरीके का बिहेवियर होंदा है जिथे कि कहीं भी पता नहीं चलता कि ये जड़े ने उस समागम दे विच किते होर किसी ना किसी फैमिली वालों ना आए होण और जदों मौका मिलता है इन्हां वालों वो वैल्यूएबल जड़ा है वो हाथ साफ कर लिया जाता है और इमीजिएटली जड़ा है बाहर निकलते सार ही जड़े इन्हां नूं ऑटो या कोई साधन जड़ा वेट कर रहा होंदा और उस तो ये फरार हो जाते हैं और उसके बाद जोड़े इन दे साथी हैं वो वैल्यूएबल्स ले करके और तुरंत जो है वो शहर में छड़ देंगे हैं कि बच्चा जोड़ा है इनू उत्थे अगली वारदात के लिए फिर ये ले करके और स्पॉट कर लेंगे हैं कितने करना है। तो ये भी पता चलिया है कि जिहड़ी ये बच्ची सी इस वालों पिछले साल नवांशहर दे विच 11/11/21 नूं भी एक उत्थे वारदात की गई सी जिहड़ी मल्ली पैलेस विच की गई नवांशहर शहर विच इहदा मुकदमा दर्ज है और इत्थे भी हैबोवाल दे विच उसी दिन इन्हां वालों एक वारदात की गई इहदे विच करीब करीब 4.5 लाख के गहने जेवरात वगैरह इन्हां वालों और कैश जिहड़ा है चोरी किया गया। ये दोनों चीज़ों का केस रजिस्टर किया गया है और जो एक्यूज्ड है उन्हां नूं जिहड़ा है असी अरेस्ट कर लिया है। इहदे विच जो बच्ची है वह जुवेनाइल जस्टिस कोर्ट के प्रोड्यूस होकर के स्पैशल होम विच रिमांड ते है तो इहदी जिहड़ी है जो भूआ है उहदी आने लई पुछगिछ चल रही है। इन्हां दे दो साथी जिहड़े एक अज्जू ते एक कालू जिहड़े इन्हां दे वाकिफ हैं और गैंग दा हिस्सा है उन्हां नूं आइडेंटिफाई करके इस विच नॉमिनेट किया जा रहा है और उन्हां दे विच उन्हां नूं अरेस्ट करन लई उपराले किए जा रहे हैं। सो ये गैंग नूं बहुत जिहड़ी फुरती नाल जो तुषार है हमारे ADCP 4 इन्हां वालों लगाई हुई टीम वालों अरेस्ट किया गया जिहड़ी ज़ेर अगवाई श्री नरेंद्र भार्गव जॉइंट CP सिटी इन्होंने किया है मिल करके और जसवीर जो साढ़े SHO हैं इन्होंने इसनों फड़ लिया है। ये तो अगे काफ़ी समय के सानू लगता है कि आने वाले विआह समागम के इस तरीके की घटनावां तो सानू थोड़ा जिहा बचा रहेगा पर फिर भी असी जिहड़े अपने वालों साढ़े मैरिज पैलेसिस दे विच भी मीटिंग्स कुछ ऑर्गनाइज़ करके और उन्होंने जिहड़े बंदियां नूं सुचेत रहने की हिदायत करना चाहते और बेनती करना चाहते। देखो ये तो जड़ा है जो सानू पता चलिया है जो अपनी जो क्राइम दी अपनी इतला है होर जिलों के जिथे वारदात करते रहे कि कुछ एक जड़े इन्हां दे पिंड है उत्थे इन्हां दे विच ये ट्रेन करते ही बच्चों नूं इस हिसाब नाल है कि वो बच्चों नूं जड़ा है प्रॉपरली लगे कि वो बहुत चंगे घराने दे हैं उन्होंने कटलरी वगैरह का यूज़ करना सिखाने हैं
चंगे कपड़े खरीद के महंगे देंदे हैं ताकि ये उत्थे जा करके कुल मिल सकन और इन्हां दी बकायदा ट्रेनिंग होंदी है फिर इन्हां नूं लै करके इत्थे आया जांदा और इन्हां दा पक्का रेट हुंदा है जदों ये कोई सक्सेसफुली काम कर देंदे हैं तो इन्हां नूं 1,00,000 रुपये जिहड़ा है सीधे इन्हां दे पेरेंट्स नूं मिलदे हैं बाकी जड़े पैसे बाकी गैंग मैंबरस जड़े वंडदे हैं। सर कितनी वारदात कीती हुण तक? देखो हाले तक जिहड़ी उस दिन दी 2 वारदातां इन्हां वल्लों कीती गई सी, एक हैबोवाल दे विच करी गई सी और बाद दे विच जिहड़ी है जो ये विश बारबेक्यू रेस्टोरेंट विच कीती गई सी। ये दोनों साडे नोटिस विच है जिहड़ी शहर दी है। इस तों अलावा जिहड़े नवां शहर दे विच एक इन्हां दे वल्लों दसी गई है वो एक वारदात पहले कीती गई है, होर भी इन्हां वल्लों वारदातां कीते जाण दी जिहड़ी है पूरी उम्मीद है और असीं बाकी ਜ਼ਿਲ੍ਹਿਆਂ ਨਾਲ ਵੀ ਸੰਪਰਕ ਕਰ ਰਹੇ ਹਾਂ ਜਿੱਥੇ ਤੱਕ ਕਿ ਪਤਾ ਚੱਲ ਸਕੇ। ਸਰ ਜਿਹੜੇ ਬੱਚੇ ਇਹਨਾਂ ਦੇ ਆਪਣੇ ਜਾਂ ਇਹਨਾਂ ਦੇ ਤਕਰੀਬਨ ਰਿਸ਼ਤੇਦਾਰ ਹੁੰਦੇ ਆ, ਜਿਹੜਾ ਤਾਂ ਹੀ ਮੈਂ ਕਿਹਾ ਕਿ ਇਹਨਾਂ ਦੇ ਪੇਰੈਂਟਸ ਜਿਹੜੇ ਉਹਨਾਂ ਨੂੰ ਇਹ ਫਿਰ ਜਦੋਂ ਇਹ ਕੋਈ ਕੰਮ ਕਰ ਲੈਂਦੇ ਉਹਨਾਂ ਨੂੰ ਇਹ ਰਕਮ ਦਿੰਦੇ ਆ, ਫਿਰ 1,00,000 ਰੁਪਏ ਘੱਟੋ ਘੱਟ ਹਰ ਜਿਹੜਾ ਜਦ ਵੀ ਕੋਈ ਐਕਟੀਵਿਟੀ ਕਰਦੇ ਆ ਚੋਰੀ ਕਰਦੇ ਆ ਉਸ ਦੇ ਵਿੱਚੋਂ ਮਿਲਦੇ ਆ। ਜੋ ਗਿੱਲ ਰੋਡ ਦੇ ਵਿੱਚ ਇੱਕ ਵਰਕਸ਼ਾਪ ਚਲਾ ਰਿਹਾ ਸੀ, ਗੋਡਾਊਨ ਟਾਈਪ ਦਾ ਸੀ ਜਿੱਥੇ ਕਿ ਇਹਨਾਂ ਨੇ ਗੈਸ ਕਟਰ ਰੱਖੇ ਹੋਏ ਸੀ ਔਰ ਚੋਰੀ ਦੀ ਗੱਡੀਆਂ ਇਹ ਕੱਟ ਕਰਕੇ ਸਕ੍ਰੈਪ ਬਣਾ ਕਰਕੇ ਵੇਚਿਆ ਕਰਦੇ ਸੀ। ਉਹਨੂੰ ਅਸੀਂ ਅਨਰਥ ਕੀਤਾ ਹੈ ਔਰ 4 ਸ਼ਖਸ ਜਿਹੜੇ ਇਹਦੇ ਵਿੱਚ ਗ੍ਰਿਫਤਾਰ ਕੀਤੇ ਹੈ। ਇਹਨਾਂ ਵਿੱਚੋਂ ਸਭ ਤੋਂ ਪਹਿਲੇ ਇਹ ਪਤਾ ਚੱਲਿਆ ਸੀ ਕਿ ਵੀ ਇੱਕ ਗੱਡੀ 218 ਨੰਬਰ ਮੁਕੱਦਮੇ ਫੋਕਲ ਪੁਆਇੰਟ ਦੇ ਵਿੱਚ ਜਿਹੜੀ ਚੋਰੀ ਹੋਈ ਸੀ, ਉਹਦੇ ਬਾਅਦ ਜੋ ਹੈ ਇਤਲਾ ਸਪੈਸੀਫਿਕ ਹੋਣ 'ਤੇ ਇਹ ਰੇਡ ਕੀਤੀ ਗਈ। ਜਿਹੜੀ ਵਰਕਸ਼ਾਪ ਹੈ ਗਿੱਲ ਪਿੰਡ ਦੇ ਨੇੜੇ ਹੈ ਉਹਦੇ 'ਤੇ ਇਹ ਜੋ ਵਰਕਸ਼ਾਪ ਦੇ ਵਿੱਚ ਇੱਕ ਮਨੋਜ ਕੁਮਾਰ ਗੁਪਤਾ ਨਾਂ ਦਾ ਸ਼ਖਸ ਸਮੇਤ 4 ਗੱਡੀਆਂ ਜਿਹੜੀ ਇੰਟੈਕਟ ਕੰਡੀਸ਼ਨ ਵਿੱਚ ਸੀ ਚੋਰੀਸ਼ੁਦਾ ਬਰਾਮਦ ਕੀਤੀ ਗਈ। ਉਸ ਦੀ ਪੁੱਛਗਿੱਛ ਦੇ ਵਿੱਚ ਇਹ ਪਤਾ ਚੱਲਿਆ ਕਿ ਇੱਥੇ ਕੋਈ ਬਲਜੀਤ ਕੌਰ ਨਾਂ ਦੀ ਲੇਡੀ ਜਿਹੜੀ ਹੈ ਉਹ ਬੈਠਦੀ ਹੈ ਅਤੇ ਇਹਦੇ ਨਾਲ ਕੁਛ ਇਹਨਾਂ ਦੇ ਸਾਥੀ ਨੇ ਜਿਹੜੇ ਇੱਥੇ ਆ ਕਰਕੇ ਔਰ ਗੱਡੀਆਂ ਨੂੰ ਕੱਟਣ ਦਾ ਕੰਮ ਕਰਦੇ ਹੈ, ਜਿਹਦੇ ਵਿੱਚ ਰਜਿੰਦਰ, ਤੇਜਿੰਦਰ ਅਤੇ ਹਰਜੀਤ ਇਹ 3 ਬੰਦੇ ਜਿਹੜੇ ਨੇ ਉਹਨਾਂ ਵੱਲੋਂ ਨੋਮੀਨੇਟ ਕਰਾਏ ਗਏ। ਬਾਅਦ ਮਨੋਜ ਕੁਮਾਰ ਗੁਪਤਾ ਦੀ ਜਿਹੜੀ ਹੈ ਨਿਸ਼ਾਨਦੇਹੀ 'ਤੇ ਕੁੱਲ ਮਿਲਾ ਕਰਕੇ 5 ਹੋਰ ਗੱਡੀਆਂ ਜਿਹੜੀ ਹੈ ਉੱਥੇ ਇੱਕ ਪਲਾਟ ਵਿੱਚ ਇਹਨਾਂ ਨੇ ਖੜੀ ਕੀਤੀ ਸੀ, ਉੱਥੋਂ ਰਿਕਵਰ ਕੀਤੀਆਂ ਗਈਆਂ। ਬਾਅਦ ਵਿੱਚ ਉਸ ਵਰਕਸ਼ਾਪ ਔਰ ਜੋ ਵੀ ਐਕਟੀਵਿਟੀਜ਼ ਔਰ ਵੈਰੀਫਿਕੇਸ਼ਨ 'ਤੇ 17 ਕੁੱਲ ਟੋਟਲ ਇੰਜਨ ਗੱਡੀਆਂ ਦੇ ਉੱਥੇ ਉਸ ਵਰਕਸ਼ਾਪ ਵਿੱਚੋਂ ਬਰਾਮਦ ਹੋਏ, ਕਾਫੀ ਸਾਰੇ ਟਾਇਰ ਅਤੇ ਸਕ੍ਰੈਪ ਹੋਰ ਚੀਜ਼ਾਂ ਵੀ ਜਿਹੜੀਆਂ ਉੱਥੋਂ ਬਰਾਮਦ ਹੋਈਆਂ ਨੇ। ਗੈਸ ਕਟਰ ਵੀ ਇੱਕ ਸਿਲੰਡਰ ਦੇ ਸਮੇਤ ਬਰਾਮਦ ਹੋਇਆ ਹੈ, ਇਹਦੇ ਇਲਾਵਾ ਇੱਕ ਐਕਟੀਵਾ ਜਿਹੜੀ ਹੈ ਬਿਨਾਂ ਨੰਬਰ ਹੀ ਬਰਾਮਦ ਹੋਈ ਹੈ। ਸੋ ਟੋਟਲ ਇਹਦੇ ਵਿੱਚ ਹੁਣ ਤੱਕ ਅਸੀਂ 4 ਬੰਦੇ ਇਸ ਟੋਟਲ ਗੈਂਗ ਦੇ ਗ੍ਰਿਫਤਾਰ ਕੀਤੇ ਹੈ, ਜਿਨ੍ਹਾਂ ਵਿੱਚੋਂ ਮਨੋਜ ਕੁਮਾਰ, ਬਲਜੀਤ ਕੌਰ ਜਿਹੜੀ ਕਿ ਰਜਿੰਦਰ ਸਿੰਘ ਨਾਂ ਦਾ ਸ਼ਖਸ ਹੈ ਉਹਦੀ ਬਤੌਰ ਘਰਵਾਲੀ ਦੱਸਦੀ ਹੈ ਆਪਣੇ ਆਪ ਨੂੰ ਸੰਗੋਵਾਲ ਪਿੰਡ ਦੀ, ਇੱਕ ਰਣਧੀਰ ਸਿੰਘ ਹੈ ਜਿਹੜਾ ਕਿ ਸੰਗੋਵਾਲ ਪਿੰਡ ਦਾ ਹੈ ਅਤੇ ਇੱਕ ਗੁਰਦੀਪ ਸਿੰਘ ਹੈ ਜੋ ਮਰਾਡੋ ਚੌਕੀ ਦੀ ਬੈਕ ਸਾਈਡ 'ਤੇ ਰਹਿੰਦਾ ਹੈ। ਇਹਨਾਂ ਸਾਰਿਆਂ ਨੂੰ ਅੱਜ ਗ੍ਰਿਫਤਾਰ ਕੀਤਾ ਗਿਆ ਹੈ। ਸੋ ਇਸ ਤੋਂ ਇਲਾਵਾ 4 ਹੋਰ ਸ਼ਖਸ ਇਹਨਾਂ ਵਿੱਚੋਂ ਜੋ ਚੋਰੀ ਕਰਨ ਦੇ ਵਿੱਚ ਕੋਈ ਮਾਹਿਰ ਬੰਦਾ ਹੈ ਉਹਨੂੰ ਵੀ ਆਈਡੈਂਟੀਫਾਈ ਕੀਤਾ ਹੈ। ਬਾਕੀ ਜਿਹੜੇ ਬੰਦੇ ਰਜਿੰਦਰ, ਤੇਜਿੰਦਰ ਅਤੇ ਹਰਜੀਤ ਜਿਹੜੇ ਹੈ ਇਹਨਾਂ ਦੀ ਗ੍ਰਿਫਤਾਰੀ ਲਈ ਅਸੀਂ ਉਪਰਾਲੇ ਕਰ ਰਹੇ ਹਾਂ। ਸੋ ਇਹ ਵੱਡਾ ਜਿਹੜਾ ਹੈ ਗੈਂਗ ਇਹਦੇ ਲਈ ਜਿਹੜਾ ਹੈ SHO ਫੋਕਲ ਪੁਆਇੰਟ ਕੁਲਵੰਤ, ਅਗੇਨ ADCP 4 ਤੁਸ਼ਾਰ, ਇਹਨਾਂ ਦੇ ਜੁਆਇੰਟ CP ਰੂਰਲ ਰਵਚਰਨ, ਇਹਨਾਂ ਸਾਰਿਆਂ ਨੇ ਮਿਲ ਕਰਕੇ ਇੱਕ ਵਧੀਆ ਕੰਮ ਕੀਤਾ ਹੈ। ਤੁਸ਼ਾਰ ਦੇ ਨਾਲ ਇਹਨਾਂ ਦੀ ਟੀਮ ਦੇ ਵਿੱਚ ਜੋ ASI ਹੈ ਸਵਰਨ ਸਿੰਘ, ਉਹਨਾਂ ਵੱਲੋਂ ਵੀ ਇਹਦੇ ਵਿੱਚ ਬਹੁਤ ਤਨਦੇਹੀ ਨਾਲ ਡਿਊਟੀ ਨਿਭਾਈ ਗਈ ਹੈ ਔਰ ਇੱਕ ਵੱਡਾ ਜਿਹੜਾ ਗੈਂਗ ਇਸ ਸ਼ਹਿਰ ਦੇ ਵਿੱਚ ਆਪਰੇਟ ਕਰ ਰਿਹਾ ਸੀ ਜੋ ਕਿ ਟਾਟਾ 407, 207, ਬੁਲੈਰੋ ਪਿਕਅਪਸ ਵਗੈਰਾ ਨੂੰ ਟਾਰਗੇਟ ਕਰਦਾ ਸੀ ਔਰ ਇਹਨਾਂ ਨੂੰ ਸਕ੍ਰੈਪ ਵਿੱਚ ਬਦਲ ਕਰਕੇ ਵੇਚਦਾ ਸੀ, ਉਹਨੂੰ ਅਸੀਂ ਬੇਨਕਾਬ ਕੀਤਾ ਹੈ ਔਰ ਇਹਦੀ ਇੱਕ ਵੱਡੀ ਪ੍ਰਾਪਤੀ ਜਿਹੜੀ ਹੈ ਇਸ ਗੈਂਗ ਨੂੰ ਨਿਊਟਰਲਾਈਜ਼ ਕਰਨ ਵਿੱਚ ਕੀਤੀ ਗਈ ਹੈ। ਦੇਖੋ ਰਜਿੰਦਰ ਸਿੰਘ ਜਿਹੜਾ ਹੈ ਸ਼ਖਸ ਪਹਿਲੇ ਵੀ ਇਹਦੇ 'ਤੇ ਪਰਚਾ ਦਰਜ ਹੋਣਾ ਪਾਇਆ ਗਿਆ ਔਰ ਇਹ ਕਾਫੀ ਅਰਸਾ ਜੇਲ੍ਹ ਰਹਿ ਕੇ ਆਇਆ, ਇਹਦੇ ਕੋਈ ਮਰਡਰ ਦਾ ਕੇਸ ਪਤਾ ਚੱਲਦਾ, ਇਹਦੀ ਵੈਰੀਫਿਕੇਸ਼ਨ ਹਾਲੇ ਕੀਤੀ ਜਾ ਰਹੀ ਹੈ ਇਹਨਾਂ ਦੇ ਪਿਛੋਕੜ ਦੀ ਸਾਰਿਆਂ ਦੀ। ਦੇਖੋ ਬਲਜੀਤ ਕੌਰ ਜਿਹੜੀ ਹੈ ਰਜਿੰਦਰ ਸਿੰਘ ਦੇ ਨਾਲ ਬਤੌਰ ਘਰਵਾਲੀ ਰਹਿੰਦੀ ਸੀ ਔਰ ਤਕਰੀਬਨ ਉਹੀ ਜਿਹੜਾ ਉਸ ਗੋਡਾਊਨ ਵਿੱਚ ਬੈਠ ਕਰਕੇ ਔਰ ਉਹਦੀ ਲਗਾਤਾਰ ਡੇ ਟੂ ਡੇ ਸੁਪਰਵਿਜ਼ਨ ਕਰਦੀ ਸੀ। ਇਹਦੇ ਇਲਾਵਾ ਜਿਹੜੇ ਬੰਦੇ ਜੋ ਰਣਧੀਰ ਸਿੰਘ ਅਤੇ ਗੁਰਦੀਪ ਸਿੰਘ, ਗੁਰਦੀਪ ਸਿੰਘ ਜਿਹੜਾ ਹੈ ਇਹ ਆਪਣੀ ਗੱਡੀਆਂ ਵਗੈਰਾ ਪ੍ਰੋਵਾਈਡ ਕਰਦਾ ਸੀ ਜਿਹਦੇ ਵਿੱਚ ਸਕ੍ਰੈਪ ਲੈ ਕੇ ਜਾਇਆ ਜਾਂਦਾ ਸੀ ਔਰ ਉਹਨੂੰ ਵੇਚਣ ਦੇ ਲਈ ਅੱਗੇ ਲੌਜਿਸਟਿਕ ਟਾਈਪ ਦੀ ਸਪੋਰਟ ਸੀ। ਅਤੇ ਬਾਕੀ ਬੰਦੇ ਜਿਹੜੇ ਨੇ ਇਹਨਾਂ ਦੇ ਤਕਰੀਬਨ ਜੋ ਹੈ ਸਕ੍ਰੈਪ ਨੂੰ ਕੱਟਣ ਔਰ ਗੱਡੀਆਂ ਨੂੰ ਕੱਟਣ ਵਿੱਚ ਹੀ ਮਦਦ ਕਰਦੇ ਸੀ।
ਇਹਦੇ ਵਿੱਚ ਜਿਹੜੇ ਬੰਦੇ ਚੋਰੀ ਕਰਨ ਵਾਲੇ ਉਹਨਾਂ ਦਾ ਜ਼ਿਕਰ ਅਸੀਂ ਪਿੱਛੇ ਕੀਤਾ ਹੋਇਆ ਹੈ ਮੋਹਿਤ ਦਾ, ਅਤੇ ਉਹ ਜਿਹੜਾ ਹੈ ਗੱਡੀਆਂ ਤਕਰੀਬਨ ਚੋਰੀ ਕਰਨ ਵਿੱਚ ਮਾਹਿਰ ਸੀ। ਰਜਿੰਦਰ ਸਿੰਘ ਜਿਹੜਾ ਹੈ ਇਹਨਾਂ ਦੇ ਓਵਰਆਲ ਇਹਦੇ ਨਾਲ ਮਿਲ ਕੇ ਬਲਜੀਤ ਕੌਰ ਦੇ ਨਾਲ ਮਿਲ ਕਰਕੇ ਇਹ ਸਾਰਾ ਦਾ ਸਾਰਾ ਰੈਕਟ ਦਾ ਵਨ ਆਫ ਦੀ ਮੇਨ ਸਰਗਨਾ ਵਿੱਚ ਹੋ ਸਕਦਾ। ਇਹਦੇ ਵਿੱਚ ਨਾ ਸਰ ਕੱਲ ਦੀ ਪਿੱਛੇ ਆਡੀਓ ਕਲਿਪਸ ਵਾਇਰਲ ਹੋ ਰਹੀਆਂ ਜਿਹੜੀਆਂ SHO ਫੋਕਲ ਪੁਆਇੰਟ ਦੇ ਨਾਲ ਜਿਹੜਾ ਰਣਧੀਰ ਔਰ ਇੱਕ ਲੇਡੀ ਸੰਘਵਾਲ ਦੀ ਹੈ, ਉਹ 'ਚ SHO ਫੋਕਲ ਪੁਆਇੰਟ ਦੀ ਕਾਫੀ ਹੋਟ ਟੌਕ ਵੀ ਹੋ ਰਹੀ ਹੈ ਵੀ ਇਹਨਾਂ ਨੂੰ ਉਹਦੀ ਫੈਮਿਲੀ ਕਹਿ ਰਹੇ ਆ ਬੰਦੇ ਵੀ ਵੀਰਵਾਰ ਦਾ ਰਾਊਂਡ ਅਪ ਕੀਤਾ ਹੋਇਆ, ਪਰ ਕੱਲ ਤੱਕ ਉਹਨਾਂ ਨੂੰ ਦੱਸਿਆ ਨਹੀਂ ਗਿਆ ਸੀ, ਉਹ ਕਾਫੀ ਵਾਇਰਲ ਹੋ ਰਹੀਆਂ ਆਡੀਓ ਸਾਨੂੰ ਦੀ SHO। ਨਹੀਂ, ਇਸ ਤਰੀਕੇ ਦੀ ਕੋਈ ਵੀ ਇਤਲਾਹ ਮੇਰੇ ਕੋਲ ਨਹੀਂ ਹੈ, ਔਰ ਜਿਹੜਾ ਹੈ ਅਗਰ ਕੋਈ ਐਸੀ ਕੋਈ ਐਲੀਗੇਸ਼ਨ ਲਗਾਤਾ ਹੈ ਉਹਦੇ ਵਿੱਚ ਕੋਈ ਐਸੀ ਚੀਜ਼ ਨਹੀਂ ਹੈ ਕਿ ਵੈਰੀਫਾਈ ਨਹੀਂ ਕਰੀ ਜਾ ਸਕਦੀ। ਜੋ ਵੀ ਚੀਜ਼ ਹੋ ਰਹੀ ਸੀ ਉਹਨੂੰ ਬਹੁਤ ਸੈਂਸੀਟਿਵਲੀ ਹੈਂਡਲ ਕੀਤਾ ਜਾਣਾ ਸੀ। ਉੱਥੇ ਆਪਸ ਵਿੱਚ ਜਾ ਕਰਕੇ ਜਿਹੜੇ ਵੀ ਗੁੱਟ ਹੈ ਉੱਥੇ ਟੈਂਸ਼ਨ ਕ੍ਰੀਏਟ ਕੀਤਾ ਸ਼ਹਿਰ ਦੇ ਵਿੱਚ, ਲੜਾਈ ਝਗੜਾ ਕੀਤਾ, ਔਰ ਉਹਦੇ ਬਾਅਦ ਸ਼ਾਇਦ ਉੱਥੇ ਇੰਟ ਪੱਥਰ ਵਗੈਰਾ ਔਰ ਆਪਸ ਵਿੱਚ ਇਹਨਾਂ ਦੀ ਜਿਹੜੀ ਹੈ ਐਕਚੁਅਲ ਫਿਜ਼ੀਕਲ ਲੜਾਈ ਹੋਈ। ਸੋ ਉਹਦੇ ਵਿੱਚ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਕਰ ਦਿੱਤੀ ਗਈ ਹੈ, ਔਰ ਜੋ ਵੀ ਅਸੀਂ ਇਸ ਨੂੰ ਇਸ ਤਰੀਕੇ ਸੇ ਦੇਖ ਰਹੇ ਹਾਂ, ਜੋ ਵੀ ਤਫਤੀਸ਼ ਵਿੱਚ ਆਏਗਾ ਉਹ ਦੇਖਿਆ ਜਾਏਗਾ। ਸਰ ਕੀ ਕਾਰਵਾਈ ਸਰ ਕੀ ਕੀਤੀ ਗਈ ਇਹਦੇ ਵਿੱਚ? ਇਹਦੇ ਵਿੱਚ ਕੇਸ ਰਜਿਸਟਰ ਕੀਤਾ। ਦੋਨੋਂ ਗੁੱਟਸ ਜਿਹੜੇ ਲੜਾਈ ਝਗੜਾ ਕਰਦੇ ਸੀ ਅਗਰ ਸਰੇਆਮ ਗਲੀਆਂ ਦੇ ਵਿੱਚ, ਅਤੇ ਉਹ ਦੋਨੋਂ ਹੀ ਜਿਹੜੇ ਉਹਨਾਂ ਦੀ ਝਗੜੇ ਦੀ ਲਾਇਬਿਲਿਟੀ ਬਣਦੀ ਹੈ। ਦੇਖੋ, ਇਸ ਡਿਟੇਲਸ ਮੈਂ ਆਪਕੋ ਬਤਾ ਦੂੰਗਾ, ਮੇਰੇ ਕੋਲ ਇਸ ਵੇਲੇ ਐਗਜੈਕਟ ਸਾਰੇ ਡਿਟੇਲਸ ਅਵੇਲੇਬਲ ਨਹੀਂ ਹੈ, ਪਰ FIR ਰਜਿਸਟਰਡ ਹੈ ਇਹਦੇ 'ਤੇ ਔਰ ਇਸ ਦੀ ਕਾਰਵਾਈ ਚੱਲ ਰਹੀ ਹੈ। ਦੇਖੋ, ਇਹ ਗੈਂਗਸ ਜਿਹੜੇ ਨੇ, ਕਿਉਂਕਿ ਐਜ਼ ਏ CP ਲੁਧਿਆਣਾ ਮੈਂ ਤੁਹਾਨੂੰ ਸਾਰਿਆਂ ਨੂੰ ਬਾਰ ਬਾਰ ਆ ਕਰਕੇ ਆਪਣੀ ਬਾਈਟਸ ਦੇਣਾ, ਅਤੇ ਓਬਵੀਅਸਲੀ ਗੈਟਿੰਗ ਏ ਫੋਟੋਗ੍ਰਾਫ ਆਫ ਕਮਿਸ਼ਨਰ ਪੁਲਿਸ ਇਜ਼ ਨੋਟ ਡਿਫੀਕਲਟ। ਇਹਦੇ 'ਤੇ ਅਸੀਂ ਬੰਦਾ ਆਈਡੈਂਟੀਫਾਈ ਕਰਕੇ ਉਹਦੇ 'ਤੇ ਰੇਡ ਕਰ ਰਹੇ ਹਾਂ, ਕੇਸ ਰਜਿਸਟਰ ਕਰ ਦਿੱਤਾ ਗਿਆ ਹੈ ਮਿਹਰਬਾਨ ਥਾਣੇ ਦੇ ਵਿੱਚ, ਔਰ ਵੀ ਜਿਹੜੇ ਸਾਡੇ ਸੀਨੀਅਰ ਆਫਿਸਰਸ ਹੈ, ਕਈ ਵਾਰ ਕੋਈ ਔਰ ਲੀਡਰਸ ਹੈ, ਉਹਨਾਂ ਦੇ ਵੀ ਇਹ ਪਤਾ ਚੱਲਦਾ ਹੈ ਕਿ ਇਸ ਤਰੀਕੇ ਦੇ ਕਈ ਜਿਹੜੇ ਨੇ ਵਰਚੁਅਲ ਨੰਬਰਸ ਯੂਜ਼ ਕਰਕੇ ਜਾਂ ਫਰਜ਼ੀ ਨੰਬਰਸ ਯੂਜ਼ ਕਰਕੇ ਕਾਰਵਾਈ ਕਰਦੇ ਜਾਂ ਗਿਫਟ ਮੰਗਣੇ ਦੀ ਕੋਸ਼ਿਸ਼ ਕਰਦੇ, ਜਿਹੜਾ ਕਿ ਉਹਨਾਂ ਨੂੰ ਲੱਗਦਾ ਹੈ ਕਿ ਸੌਖੇ ਤਰੀਕੇ ਨਾਲ ਲੋਕਾਂ ਨੂੰ ਕਿਸੇ ਤਰੀਕੇ ਸੇ ਬੇਵਕੂਫ ਬਣਾਇਆ ਜਾ ਸਕਦਾ ਹੈ। ਸੋ ਇਹ ਗੈਂਗਸ ਜਿਹੜੇ ਨੇ ਨੋਟ ਓਨਲੀ ਇੰਡੀਆ ਦੇ ਵਿੱਚ, ਇਹ ਬਾਹਰਲੇ ਦੇਸ਼ਾਂ ਤੋਂ ਵੀ ਓਪਰੇਟ ਕਰਦੇ ਹੈ ਕਈ ਵਾਰੀ, ਕਿਉਂਕਿ ਇਹਨਾਂ ਨੇ ਇਕੱਲੇ ਮੈਸੇਜ ਹੀ ਕਰ ਰਹੇ ਹੁੰਦੇ ਆ, ਤੁਸੀਂ ਦੇਖਿਆ ਉਹਨਾਂ ਕਾਲ ਨਹੀਂ ਕਰਦੇ, ਇਕੱਲੇ ਮੈਸੇਜ ਕਰਦੇ ਹੁੰਦੇ ਆ, ਮੈਸੇਜ ਦੇ ਰਾਹੀਂ ਇਹ ਪ੍ਰਭਾਵ ਦੇਣ ਦੀ ਕੋਸ਼ਿਸ਼ ਕਰਦੇ ਹੈ ਕਿ ਬੰਦਾ ਜਿਹੜਾ ਹੈ ਉਹਨੂੰ ਇਮੀਡੀਏਟਲੀ ਕੋਈ ਪੈਸਿਆਂ ਦੀ ਲੋੜ ਹੈ। ਸੋ ਆਪਣੇ ਵੱਲੋਂ ਮੋਸਟਲੀ ਇਹ ਸਾਡੇ ਸਬਾਰਡੀਨੇਟਸ ਨੂੰ ਹੀ ਮੈਸੇਜਸ ਜਾਂਦੇ ਹੈ, ਤਾਂ ਕਿ ਇਸ ਤਰੀਕੇ ਸੇ ਲੱਗੇ ਉਹਨਾਂ ਨੂੰ ਕਿ ਵੀ ਸਹੀ ਮੈਂ ਜਿਹੜਾ ਹੈ ਕੋਈ ਸੀਨੀਅਰ ਆਫਿਸਰ ਵੱਲੋਂ ਕੋਈ ਗਿਫਟ ਕਾਰਡ ਮੰਗਿਆ ਗਿਆ ਹੈ ਔਰ ਇਮੀਡੀਏਟਲੀ ਹੈ, ਅਰਜੈਂਸੀ ਹੈ। ਸੋ ਅਸੀਂ ਆਪਣੇ ਤੌਰ 'ਤੇ ਆਪਣੇ ਸਾਰੇ ਸਬਾਰਡੀਨੇਟਸ ਨੂੰ ਕਈ ਵਾਰੀ ਇਤਲਾਹ ਦਿੱਤੀ ਹੈ, ਔਰ ਇਸ ਵਾਰੀ ਜਿਹੜਾ ਹੈ ਮੈਨੂੰ ਲੱਗਦਾ ਹੈ ਕੋਈ ਵੀ ਸਾਡਾ ਸਬਾਰਡੀਨੇਟ ਜਿਹੜਾ ਇਸ ਚੀਜ਼ ਦੇ ਵਿੱਚ ਨਹੀਂ ਫਸਿਆ ਹੈ, ਜਿਹੜਾ ਕੋਈ ਵੀ ਇਸ ਤਰੀਕੇ ਸੇ ਕਾਜ ਹੈ, ਪਰ ਕੇਸ ਰਜਿਸਟਰ ਕਰਕੇ ਅਸੀਂ ਤਫਤੀਸ਼ ਵਿੱਚ ਲੱਗੇ ਹੋਏ ਹਾਂ, ਔਰ ਸਾਨੂੰ ਲੱਗਦਾ ਹੈ ਕਿ ਵੀ ਇਸ ਨੂੰ ਬੰਦੇ ਨੂੰ ਜਿਹੜਾ ਆਈਡੈਂਟੀਫਾਈ ਕਰਕੇ ਅਰੈਸਟ ਕੀਤਾ ਜਾਵੇ। ਸਰ, ਇੱਕ ਪਤਾ ਲੱਗਿਆ ਕਿ ਰਵਨੀਤ ਬਿੱਟੂ ਨੂੰ ਦੁਬਾਰਾ ਧਮਕੀਆਂ ਨੇ, DGP ਸਾਨੂੰ ਸ਼ਿਕਾਇਤ ਦਿੱਤੀ ਗਈ ਹੈ। ਦੇਖੋ, ਇਸ ਚੀਜ਼ ਦੇ ਵਿੱਚ ਅਗਰ ਕੋਈ ਸਾਨੂੰ ਕਿਸੇ ਵੀ ਕਿਸਮ ਦੀ ਉਨਕੀ ਕੋਈ ਸਪੈਸੀਫਿਕ ਕੰਪਲੇਂਟ ਸਾਡੇ ਤੱਕ ਪਹੁੰਚਦੀ ਹੈ, ਉਹ ਅਸੀਂ ਜਿਹੜਾ ਉਹਨੂੰ ਵੈਰੀਫਾਈ ਕਰਕੇ ਇਨਵੈਸਟੀਗੇਟ ਕਰਨਗੇ, ਔਰ ਜਿੱਥੇ ਕੋਈ ਕਲਪ੍ਰਿਟਸ ਹੋਣਗੇ ਉਹਨਾਂ ਨੂੰ ਆਈਡੈਂਟੀਫਾਈ ਕਰਕੇ ਕਾਰਵਾਈ ਕੀਤੀ ਜਾਵੇਗੀ। ਸਰ, ਪਹਿਲੇ ਵੀ ਕਾਫੀ ਟਾਈਮ ਪਹਿਲੇ ਵੀ ਸ਼ਿਕਾਇਤ ਉਹਨਾਂ ਵੱਲੋਂ ਦਿੱਤੀ ਗਈ ਸੀਗੀ ਉਹਨਾਂ ਦੇ PA ਵੱਲੋਂ, ਢੀਂਸੇ ਵੱਲੋਂ, ਪਰ ਉਦੋਂ ਵੀ ਨਹੀਂ ਕਾਰਵਾਈ ਹੋਈ, ਦੁਬਾਰਾ ਕਹਿੰਦੇ ਮੋਸਟਲੀ ਜਿਹੜੀ ਹੈ ਨਾ ਇਹ ਕਾਲਸ ਜਿਹੜੀ ਹੈ ਸਾਡੀ IP ਜੋ ਵੀ ਅਸੀਂ ਕਰਦੇ ਟਰੈਕਿੰਗ ਵਗੈਰਾ ਔਰ ਟੈਕਨੀਕਲ ਅਨਾਲਿਸਿਸ, ਉਹਦੇ ਵਿੱਚੋਂ ਕਿਸੇ ਵੀ ਸਪੈਸੀਫਿਕ ਬੰਦੇ ਤੱਕ ਨਹੀਂ ਪਹੁੰਚ ਸਕੀਆਂ ਸਨ। ਇਸ ਵਾਰ ਫਿਰ ਅਗਰ ਕੋਈ ਆਏਗੀ ਅਸੀਂ ਫਿਰ ਕੋਸ਼ਿਸ਼ ਕਰਨਗੇ ਪੂਰੀ ਆਪਣੀ, ਔਰ ਵੀ ਸਪੈਸ਼ਲੀ ਜੋ ਹੈ ਸਾਡੀ ਸੈਂਟਰਲ ਟੀਮ ਵੀ ਹੈ ਜੋ ਸਾਈਬਰ ਟੀਮ ਹੈ ਸਾਡੀ ਚੰਡੀਗੜ੍ਹ ਵਿੱਚ ਬੈਠਦੀ, ਜਿਹਨਾਂ ਕੋਲ ਔਰ ਵੀ ਬੈਟਰ ਰਿਸੋਰਸਿਸ ਹੈ, ਇਨਵੈਸਟੀਗੇਸ਼ਨ ਦੀ ਬੈਟਰ ਅਨੁਭਵ ਹੈ, ਉਹਨਾਂ ਨੂੰ ਯੂਜ਼ ਕਰਕੇ ਫਿਰ ਕੋਸ਼ਿਸ਼ ਕਰਾਂਗੇ।